ਗੋਡੇ ਦੀ ਆਰਥੋਸਕੋਪੀ ਸਭ ਤੋਂ ਕਾਮਨ ਜੋੜ ਗੋਡਾ ਹੈ ਜਿਹਦੇ ਵਿੱਚ ਆਰਥੋਸਕੋਪੀ ਯਾਨੀ ਦੂਰਬੀਨ ਦਾ ਆਪਰੇਸ਼ਨ ਹੁੰਦਾ ਹੈ। ਇਨਫੈਕਟ ਆਰਥੋਸਕੋਪੀ ਦੀ ਸ਼ੁਰੂਆਤ ਹੀ ਗੋਡੇ ਨਾਲ ਹੋਈ ਸੀ। ਗੋਡੇ ਵਿੱਚ ਦੋ ਸਟਰਕਚਰ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਵਾਸ਼ਰ ਕਹਿ ਦਿੰਦੇ ਹਾਂ ਭਾਸ਼ਾ 'ਚ, ਜਾਂ ਗੱਦੀ ਵੀ ਬੋਲ ਦਿੰਦੇ ਮੈਡੀਕਲੀ ਮਨਿਸਕਸ। ਇਹ ਗੱਦੀਆਂ ਸਾਡੇ ਜੋੜ ਵਿੱਚ ਕੁਸ਼ਨ ਦਾ ਕੰਮ ਕਰਦੀਆਂ ਨੇ, ਜਦ ਆਪਾਂ ਤੁਰਦੇ ਹਾਂ ਤਾਂ ਕੁਸ਼ਨ ਹੈ, ਅਤੇ ਇਹ ਆਮ ਤੌਰ 'ਤੇ ਫਟ ਜਾਂਦੀਆਂ ਹਨ ਸੱਟ ਕਰਕੇ ਜਾਂ ਉਮਰ ਕਰਕੇ। ਇਹਨਾਂ ਦਾ ਬਹੁਤ ਸੌਖਾ ਓਪਰੇਸ਼ਨ ਹੈ ਦੂਰਬੀਨ ਨਾਲ, ਜਿਹਦੇ ਵਿੱਚ ਆਪਾਂ ਇਹਦੀ ਸਫਾਈ ਕਰ ਦਿੰਦੇ ਹਾਂ ਜਾਂ ਇਹ ਮਨਿਸਕਸ ਰਿਪੇਅਰ ਵੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਲਿਗਾਮੈਂਟ ਹੁੰਦੇ ਨੇ ਗੋਡੇ 'ਚ ਜਿਹੜੇ ਕਿ ਧਾਗੇ ਹੁੰਦੇ ਨੇ ਜਿਹੜੇ ਇੱਕ ਹੱਡੀ ਨੂੰ ਦੂਸਰੀ ਹੱਡੀ ਨਾਲ ਜੋੜਦੇ ਨੇ। ਕਦੇ ਕਦੇ ਧਾਗੇ ਟੁੱਟ ਜਾਂਦੇ ਨੇ, ਅਤੇ ਅਗਰ ਆਪਾਂ ਇਹਨਾਂ ਦਾ ਇਲਾਜ ਨਾ ਕਰੀਏ ਤਾਂ ਜੋੜ ਘਸਣ ਦਾ ਖਤਰਾ ਵੱਧ ਜਾਂਦਾ ਹੈ। ਇਸ ਲਈ ਇਹ ਸਟਰੋਂਗਲੀ ਰਿਕਮੈਂਡਡ ਹੈ, ਇਹ ਸਾਡੇ ਵੱਲੋਂ ਸਟਰੋਂਗਲੀ ਆਪਾਂ ਕਹਿੰਦੇ ਹਾਂ ਕਿ ਤੁਸੀਂ ਲਿਗਾਮੈਂਟ ਟੁੱਟ ਗਿਆ ਤਾਂ ਉਹਨੂੰ ਰਿਪੇਅਰ ਜ਼ਰੂਰ ਕਰਾ ਲਓ, ਕਿਉਂਕਿ ਅਗਰ ਲਿਗਾਮੈਂਟ ਰਿਪੇਅਰ ਹੋ ਗਏ ਤਾਂ ਅੱਗੇ ਜੋੜ ਖਰਾਬ ਹੋਣ ਦਾ ਖਤਰਾ ਬਹੁਤ ਘੱਟ ਜਾਂਦਾ ਹੈ। ਅਤੇ ਗੋਡੇ ਦੇ ਲਿਗਾਮੈਂਟ ਆਪਾਂ ਦੂਰਬੀਨ ਰਾਹੀਂ ਓਪਰੇਟ ਕਰਕੇ ਇਹਨਾਂ ਨੂੰ ਠੀਕ ਕਰ ਸਕਦੇ ਹਾਂ। ਦੂਰਬੀਨ ਨਾਲ ਓਪਰੇਸ਼ਨ ਦਾ ਮੇਨ ਫਾਇਦਾ ਹੈ ਕਿ ਤੁਹਾਡੀ ਰਿਕਵਰੀ ਕਾਫੀ ਫਾਸਟ ਹੋ ਜਾਂਦੀ ਹੈ। ਮੈਗਨੀਫਾਈਡ ਵਿਊ ਯਾਨੀ ਦੂਰਬੀਨ ਨਾਲ ਆਪਾਂ ਵੱਡਾ ਜੋੜ ਦੇ ਅੰਦਰ ਲਿਗਾਮੈਂਟ ਬਹੁਤ ਅੱਛੀ ਤਰ੍ਹਾਂ ਦੇਖ ਸਕਦੇ ਹਾਂ। ਸਾਡੇ ਕੋਲ ਇੱਕ ਸਪੈਸ਼ਲ ਇੰਸਟਰੂਮੈਂਟ ਹੁੰਦਾ ਜਿਹਨੂੰ ਆਪਾਂ ਸ਼ੇਵਰ ਕਹਿੰਦੇ ਹਾਂ, ਜਿਹੜਾ ਕਿ ਬਹੁਤ ਫਾਸਟ ਰੋਟੇਟ ਕਰਦਾ ਹੈ, ਜਿਹਦੇ ਨਾਲ ਜਿਹੜਾ ਲਿਗਾਮੈਂਟ ਫਟ ਗਿਆ ਹੈ ਉਹਦੀ ਸਫਾਈ ਕਰਨੀ ਸੌਖੀ ਹੋ ਜਾਂਦੀ ਹੈ। ਜਿਹੜੀ ਦੂਰਬੀਨ ਹੈ ਅੱਜ ਕੱਲ੍ਹ ਹਾਈ ਡੈਫੀਨੇਸ਼ਨ ਆ ਗਈ ਹੈ, ਜਿਹਦੇ ਵਿੱਚ ਸਾਨੂੰ ਅੰਦਰ ਦਾ ਸਟਰਕਚਰ ਬਹੁਤ ਜ਼ਿਆਦਾ ਸਾਫ਼ ਹਾਈ ਡੈਫੀਨੇਸ਼ਨ 'ਚ ਦਿਖਦਾ ਹੈ। ਇਹਨਾਂ ਸਾਰਿਆਂ ਕਰਕੇ ਦੂਰਬੀਨ ਰਾਹੀਂ ਅਗਰ ਆਪਾਂ ਲਿਗਾਮੈਂਟ ਦਾ ਓਪਰੇਸ਼ਨ ਕਰੀਏ ਤਾਂ ਰਿਜ਼ਲਟਸ ਬਹੁਤ ਵਧੀਆ ਅਤੇ ਅੱਛੇ ਆ ਗਏ ਹਨ। ਇਹ ਦੇਖਿਆ ਗਿਆ ਹੈ ਕਿ ਸਪੋਰਟਸ ਵਾਲੇ ਕੁਛ ਲੋਕਾਂ ਦੇ ਲਿਗਾਮੈਂਟ ਆਮ ਤੌਰ 'ਤੇ ਟੁੱਟ ਜਾਂਦੇ ਨੇ, ਅਤੇ ਕਈ ਸਾਰੇ ਇੱਦਾਂ ਦੇ ਪਲੇਅਰਸ ਨੇ ਜਿਨ੍ਹਾਂ ਦੇ ਲਿਗਾਮੈਂਟ ਟੁੱਟੇ ਅਤੇ ਆਰਥੋਸਕੋਪੀ ਨਾਲ ਹੀ ਓਪਰੇਟ ਹੋਏ ਨੇ, ਅਤੇ ਅੱਜ ਦੀ ਡੇਟ ਵਿੱਚ ਉਹ ਇੰਟਰਨੈਸ਼ਨਲ ਲੈਵਲ 'ਤੇ ਆਪਣੇ ਆਪਣੇ ਸਪੋਰਟਸ ਵਿੱਚ ਵਾਪਸ ਖੇਡ ਪਾ ਰਹੇ ਨੇ, ਅਤੇ ਆਰਥੋਸਕੋਪੀ ਲਿਗਾਮੈਂਟ ਰਿਪੇਅਰ ਕਰਕੇ ਉਹਨਾਂ ਦਾ ਇੰਟਰਨੈਸ਼ਨਲ ਕੈਰੀਅਰ ਵੀ ਬਚ ਗਿਆ ਹੈ, ਉਹਨਾਂ ਦਾ ਗੋਡਾ ਅੱਗੇ ਖਰਾਬ ਹੋਣ ਤੋਂ ਵੀ ਬਚ ਗਿਆ ਹੈ।